ਹੈਲੋ, ਸਲਾਮ ਅਲੈਕੁਮ ਜੀ। ਵਾਲੇਕੁਮ ਸਲਾਮ ਜੀ। ਸੱਜਾਦ ਸਾਹਿਬ ਗੱਲ ਕਰ ਰਹੇ ਹੋ? ਹਾਂਜੀ ਸੱਜਾਦ ਸਾਹਿਬ, ਰਾਣਾ ਇਜਾਜ਼ ਗੱਲ ਕਰ ਰਿਹਾ। ਅੱਛਾ ਕਰੋ ਜੀ। ਭਾਈ ਜਾਨ ਫੈਸਲਾਬਾਦ ਤੋਂ ਗੱਲ ਕਰ ਰਿਹਾ। ਕਰੀ ਜਾਓ ਜਨਾਬ, ਕਰੋ। ਭਾਈ ਜਾਨ, ਗੱਲ ਇਹ ਆ ਕਿ ਇੱਕ ਕਫਨ ਸਵਾਉਣਾ ਜੀ। ਕਫਨ? ਜੀ ਜੀ, ਤੁਸੀਂ ਦਰਜ਼ੀਆਂ ਦਾ ਕੰਮ ਕਰਦੇ ਨਾ ਜੀ? ਹਾਂਜੀ, ਲੇਕਿਨ ਮੈਂ ਕਫਨ ਕੁਫਨ ਨਹੀਂ ਸੀਂਦਾ ਭਾਈ। ਨਹੀਂ, ਉਹਦੇ ਚ ਇਹ ਆ ਜੀ, ਉਹ ਜਿਹੜਾ ਬੰਦਾ ਆ ਉਹ ਇੱਥੇ ਇਸ ਟਾਈਮ ਨਾ ਦਰਜ਼ੀ ਕੋਈ ਨਹੀਂ ਸੀ ਨੇੜੇ ਲੱਭਣ ਡਿਆ। ਅਸੀਂ ਅਸਲ ਚ ਨਾ ਬੈਠੇ ਆ ਬਹੁਤ ਦੂਰ। ਠੀਕ ਹੈ। ਇੱਕ ਫੈਕਟਰੀ ਆ। ਅੱਛਾ ਜੀ। ਉਹ ਚ ਕੰਮ ਕਰਨ ਡਏ ਆ ਤੇ ਇੱਥੇ ਇੱਕ ਫੌਤਗੀ ਹੋ ਗਈ ਆ, ਤੇ ਦੋਸਤ ਸੀ ਉਹਨਾਂ ਨੇ ਤੁਹਾਡਾ ਨੰਬਰ ਤਾਂ, ਕਹਿੰਦੇ ਦਰਜ਼ੀਆਂ ਦਾ ਕੰਮ ਕਰਦੇ ਆ, ਤੇ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਕਿ ਜਿਹੜੇ ਸਾਡੇ ਬੰਦੇ ਫੌਤ ਹੋਏ ਨੇ ਨਾ ਜੀ, ਉਹ ਕੱਦ ਕਾਟ ਤੇ ਹੈਗੇ ਆ ਤੁਹਾਡੇ ਜਿੱਤੇ, ਤੇ ਤੁਸੀਂ ਏਦਾਂ ਕਰੋ ਉਹ ਸੀ ਕੇ ਨਾ ਤੇ ਜੀ ਪਾ ਕੇ ਅੱਛੇ ਤਰੀਕੇ ਨਾਲ, ਹਾਂ ਹਾਂ, ਕਿਸੇ ਯਾਰ ਦੋਸਤ ਨੂੰ ਕਹੀਓ ਤਸਵੀਰ ਇੱਕ ਖਿੱਚ ਕੇ ਨਾ ਸਾਨੂੰ ਵਟਸਐਪ ਕਰੋ, ਪਹਿਲੇ ਦੇਖੀਏ ਕਿ ਉਹ ਸਾਈਜ਼ ਠੀਕ ਹੈ। ਠੀਕ ਹੈ। ਤੇ ਰੂੰ ਲੈ ਲੈਣਾ ਤੇਰਾ ਨੱਕ ਤੇ ਨੇ। ਅੱਛਾ ਜੀ, ਮਾਸ਼ਾਅੱਲਾ, ਅੱਲਾ ਤੁਹਾਡੀ ਖੈਰ ਜ਼ਿੰਦਗੀ ਕਰੇ। ਮੈਂ ਸੂਟ ਸੀ ਨਾ, ਪੈਂਟ ਕੋਟ ਸੀ ਨਾ, ਕਫਨ ਮੈਂ ਭਾਜੀ ਕਦੀ ਨਸੀ ਤਾਂ ਨਾ, ਮੈਨੂੰ ਤਜਰਬਾ। ਦੂਸਰੀ ਗੱਲ ਇਹ ਹੈ, ਅਗਰ ਤੁਹਾਨੂੰ ਮਜਬੂਰੀ ਹੈ ਕਿ ਵੀ ਵਾਕਈ ਸੁਣਾਉਣਾ ਹੀ ਆ, ਹਾਂਜੀ ਮੈਂ ਸੀ ਦਿਆਂਗਾ, ਲੇਕਿਨ ਅੱਗੋਂ ਜਿਹੜੀ ਤੁਸੀਂ ਮੈਨੂੰ ਹਰਕਤ ਦੱਸ ਰਹੇ ਜੇ ਨਾ ਕਿ ਮੈਂ ਪਾ ਕੇ ਤੁਹਾਨੂੰ ਵਟਸਐਪ ਤਸਵੀਰ ਕਰਾਂ, ਪਸੰਦ ਕਰਾਵਾਂ। ਨਹੀਂ ਭਾਜੀ, ਨਾ ਉਹ ਨੱਕ ਚ ਨੂੰ ਵੀ, ਹਾਂਜੀ ਨੱਕ ਚ ਨੂੰ ਵੀ ਦਵਾਂ, ਤੇ ਜਿਹੜਾ ਮੁਸ਼ਕਪੂਰ ਭੈਣ ਜਰਾ ਉਹ ਵੀ ਲਾ ਲਵਾਂ। ਹਾਂਜੀ, ਤੇ ਭਾਜੀ ਫਿਰ ਕਬਰ ਚ ਵੀ ਮੈਂ ਹੀ ਪੈ ਜਾਂਗਾ, ਐਵੇਂ ਇੰਨੀ ਕੁ ਤਕਲੀਫ ਵਾਸਤੇ ਤੁਸੀਂ ਆਪਣੇ ਮੁਰਦੇ ਨੂੰ ਅਜ਼ੀਅਤ ਦੇਣੀ, ਪਿੱਛੇ ਰਹਿ ਕੇ ਜਾਣਾ ਭੈਣ। ਨਹੀਂ ਭੈਣ, ਉਹ ਤੁਸੀਂ ਬੰਦਾ ਆ ਜਾਏਗਾ ਤੁਹਾਡੇ ਕੋਲ ਲੈਣ, ਉਹ ਅਸੀਂ ਉਹਨੂੰ ਚਾੜ ਦਿੰਦੇ ਇੱਥੋਂ ਹੁਣੇ ਬੱਸ ਤੇ। ਤੁਸੀਂ ਸੀ ਕੇ ਨਾ ਦਬਦਬ ਤਸਵੀਰ ਸਾਨੂੰ ਵਟਸਐਪ ਕਰੋ ਇੱਕ ਭੈਣ। ਨਹੀਂ ਭਾਜੀ, ਜਿਹੜਾ ਬੰਦਾ ਤੁਸੀਂ ਚਾੜਨਾ ਨਾ ਬੱਸ ਤੇ, ਹਾਂਜੀ ਉਹਨੂੰ ਪਹੁੰਚ ਲੈਣ ਦਿਓ, ਰਸਤੇ ਚ ਉਹ ਵੀ ਨਾ ਐਕਸੀਡੈਂਟ ਨਾ ਮਰ ਜਾਏ, ਫਿਰ ਦੋ ਮੈਂ ਇਕੱਠੇ ਸੀ ਲਾਂਗਾ ਜੇ ਏਦਾਂ ਦਾ ਕੁਝ ਹੋ ਗਿਆ। ਭੈਣ ਕੱਪੜਾ ਤੁਹਾਡਾ ਕੱਪੜਾ ਤੁਸੀਂ ਲੈ ਲੈਣਾ, ਕੱਪੜੇ ਦੇ ਅਸੀਂ ਪੈਸੇ ਦੇ ਦਿਆਂਗੇ। ਭਾਜੀ ਮੈਂ ਸਮਝ ਗਿਆ, ਸਿਰਫ ਲਾਸ਼ ਤੁਹਾਡੀ ਹੈ ਬਸ, ਯਾਨੀ ਤੁਹਾਡੇ ਕਹਿਣ ਦਾ ਮਕਸਦ ਹੈ ਕਿ ਸਿਰਫ ਲਾਸ਼ ਤੁਹਾਡੀ ਤੇ ਬਾਕੀ ਸਾਰਾ ਕੁਝ ਮੇਰਾ। ਤੁਸੀਂ ਭਾਵੇਂ ਏਦਾਂ ਕਰੋ, ਤੁਸੀਂ ਏਦਾਂ ਕਰੋ, ਮੈਂ ਤੁਹਾਨੂੰ ਈਜ਼ੀ ਪੈਸਾ ਕਰਾਉਣਾ ਇੱਥੋਂ 1000 ਰੁਪਿਆ, ਮੈਂ ਆਪਣੇ ਭਰਾ ਲਈ ਆਸਾਨੀ ਪੈਦਾ ਕਰ ਦਿੰਦਾ ਨਾ। ਹਾਂਜੀ, ਮੈਂ ਕਫਨ ਸੀ ਨਾ ਪਾ ਕੇ ਮੋਟਰਸਾਈਕਲ ਦੇ ਭਰਾ ਦੇ ਕੋਲ ਆ ਜਾਂਦਾ। ਹਾਂ, ਪੈਟਰੋਲ ਦੇ ਪੈਸੇ ਤੁਸੀਂ ਸਾਡੇ ਕੋਲ ਲੈਣੇ ਆ। ਹਾਂਜੀ, ਸ਼ੇਖੂਪੁਰਾ ਰੋਡ ਤੇ ਨਾ ਤੁਸੀਂ ਫੈਸਲਾਬਾਦ ਤੋਂ ਜਿਵੇਂ ਉਧਰੋਂ ਆਉਣਾ ਨਾ ਜੀ, ਹਾਂਜੀ ਜਿਵੇਂ ਖੋੜਿਆਂ ਦਾ ਲੰਘ ਜਾਣਾ ਅੱਗੇ ਤੁਸੀਂ, ਹਾਂਜੀ ਅੱਗੇ ਆ ਕੇ ਤੁਸੀਂ ਮੈਨੂੰ ਫੋਨ ਕਰਨਾ। ਤੇ ਭਾਜੜਾ ਰਸਤੇ ਦੇ ਵਿੱਚ ਪਤਾ ਕੀ, ਸਾਡੇ ਪੇਂਡੂ ਜੇ ਲੋਕ ਨੇ, ਹਾਂਜੀ ਉਹ ਮੈਨੂੰ ਕਫਨ ਚ ਵੇਖਣ ਲੈਂਦੇ, ਖਾ ਪਾ ਦੇਣ ਕੇ ਪਤਾ ਨੀ ਕਿਹਦੀ ਲਾਸ਼ ਖੁੱਲ ਗਈ। ਭੈਣ ਤੁਸੀਂ ਉੱਤੋਂ ਵਾਸਕਟ ਪਾ ਲੈਣਾ ਕਫਨ ਦੇ ਉੱਤੋਂ। ਹਾਂ ਵੇਖਿਆ ਨਾ, ਹੁਣ ਇਹੀ ਫਿਰ ਤੇ ਸਾਫਾ ਬੰਨ ਲੈਣਾ ਅੱਛੇ ਤਰੀਕੇ ਨਾਲ। ਇਹੀ ਮੈਂ ਗੱਲ ਕੀਤੀ ਸੀ ਭੈਣ ਕਿ ਅਰਬੀ ਦਾ ਅਰਬੀ ਤੇ ਲਾਸ਼ ਦੀ ਲਾਸ਼, ਜਿੱਥੇ ਖਤਰਾ ਮਹਿਸੂਸ ਹੋਵੇ ਅਰਬੀ ਬੋਲਣੀ ਸ਼ੁਰੂ ਕਰ ਦਿਓ, ਤੇ ਜਿੱਥੇ ਦੇਖੋ ਗਾਹਕ ਆ ਉੱਥੇ ਕਹਿ ਦਿਓ ਕਿ ਭਾਜੀ ਆ ਕਫਨ। ਉਹ ਯਾਰ ਮੇਰੀ ਗੱਲ ਸੁਣ ਲਾ, ਇਸ ਟਾਈਮ ਸਾਨੂੰ ਬੰਦਾ ਕੋਈ ਨਹੀਂ ਲੱਭਣਾ, ਤੇ ਮੈਂ ਮੁੰਡੇ ਨੂੰ ਭੇਜਦਾ ਵੈਗਨ ਲੈਣ, ਉਹ ਵੈਗਨ ਲੈ ਕੇ ਆਉਂਦਾ ਤੇ ਅਸੀਂ ਲਾਸ਼ ਲੈ ਕੇ ਤੇਰੇ ਨਾ ਆ ਰਹੇ ਆ ਘਰ, ਤੇ ਪੱਕਾ ਕੀ ਆ ਫਰਸ਼? ਨਹੀਂ ਨਹੀਂ, ਮਤਲਬ ਹਾਂਡੀ ਕੀ ਪੱਕੀ ਹੈ? ਹਾਂਡੀ ਆਹੀ ਲੈ ਆ, ਪਕਾ ਲੈਨੇ ਆ। ਮੈਂ ਨਾ ਲਾਸ਼ ਲੈ ਕੇ ਆ ਰਿਹਾ ਤੁਹਾਡੇ ਕੋਲ, ਤੁਹਾਡੇ ਘਰ 2 ਘੰਟੇ ਇੱਥੇ ਬਵਾਂਗੇ, ਤੇ ਰੋਟੀ ਰੂਟੀ ਕੋਈ ਚੰਗੀ ਜੀ ਪਕਾ ਲਓ, ਤੇ ਸਮਾ ਕੇ ਨਾ ਇੱਥੋਂ ਮਤਲਬ ਕਿ ਵੈਲ ਡਰੈਸ ਕਰਕੇ ਲੈ ਕੇ ਆਵਾਂਗੇ। ਤਾਬੇਦਾਰ ਭਰਾਵਾ ਕਿੰਨੇ ਬੰਦਿਆਂ ਨੇ ਆਉਣਾ? 4 ਬੰਦਿਆਂ ਨੇ। ਲਾਸ਼ ਪਾ ਕੇ ਕੱਢ ਕੇ? ਨਹੀਂ ਨਹੀਂ, ਉਹਦੇ ਸਮੇਤ 4 ਬੰਦੇ। ਅੱਛਾ, 2-2 ਰੋਟੀਆਂ ਤੁਹਾਡੀਆਂ ਤੇ ਲਾਸ਼ ਦੀਆਂ ਕਿੰਨੀਆਂ? ਨਹੀਂ ਨਹੀਂ, ਉਹਦੀਆਂ ਚੁੱਕੀਆਂ ਗਿਆ ਰਿਜ਼ਕ ਉਹਦਾ। ਅੱਛਾ, ਉਹਦੇ ਸਦੀਆਂ ਵੀ ਤੂੰ ਖਾਣੀ ਮਰੇ, ਜਿੱਦਾਂ ਤੈਨੂੰ ਪਿਆਰ ਆ ਜਿੱਡੀ ਤੂੰ ਨਾਲ ਰੱਖੀ ਆ। ਇਹ ਕੋ ਮਰ ਜਾਵੇ ਨਾ ਧੀ ਪੁੱਤ ਕੋ ਪਿਓ ਭਰਾ ਤੇ ਦਫਨਾਈਦਾ ਹੁੰਦਾ, ਤੂੰ ਨਾਲ ਬੰਨ ਲਿਆ ਆਪਣੇ। ਲੈ ਕੇ ਆ ਰਿਹਾ ਜੀ, ਮੈਂ ਲੈ ਕੇ ਆ ਰਿਹਾ ਬਸ 2 ਘੰਟੇ ਤੁਹਾਡੇ ਕੋਲ। ਮੇਰੇ ਵੱਲ ਲੈ ਕੇ ਆਈ ਉਹ ਲਾਸ਼, ਉਹ ਤੈਨੂੰ ਮੈਂ ਤੈਨੂੰ ਦਫਾ ਹੋ ਕੇ ਦੇ, ਕਿੱਥੋਂ ਆ ਗਿਆ ਤੂੰ? ਲੈ ਮੈਂ ਲਾਸ਼ ਲੈ ਕੇ ਤੇਰੇ ਵੱਲ ਆ ਰਿਹਾ, ਏਦਾਂ ਤੂੰ ਬਸ ਮੈਂ ਮਠਿਆਈ ਦਾ ਡੱਬਾ ਨਾ ਜਿਹੜਾ ਲੈ ਕੇ ਆ ਰਿਹਾ ਮੇਰੇ ਵੱਲ ਸਿਕਿਰਦੀ ਕਰਨ ਲਈ। ਬਸ ਅਸੀਂ 2-2.5 ਘੰਟੇ ਚ ਪਹੁੰਚ ਰਹੇ ਤੁਹਾਡੇ ਕੋਲ। ਗੱਡੀ ਚਾਹੂਗਾ ਨਾ ਦੁਕਾਨ ਆਪਣੀ? ਨਹੀਂ, ਕਿੱਥੇ ਆ? ਇੱਥੋਂ ਮੈਂ ਛੱਡ ਦਿੱਤੀ ਆ, ਘੰਟਾ ਕੁ ਹੋਇਆ ਮੈਂ ਸਕਰਦੂ ਚਲਾ ਗਿਆ। ਬਸ ਭਾਵੇਂ ਨਾ ਲਵੋ ਇਹ ਲਾਸ਼, ਇਹ ਤੇ ਦਫਨਾਓ, ਤੁਹਾਡੀ ਮਿਹਰਬਾਨੀ ਆ, ਦਫਾ ਦੂਰ ਹੋ ਜਾਓ। ਖਬਰਦਾਰ ਮੇਰੇ ਕੋਲ ਲਾਸ਼ ਲੈ ਕੇ ਆਏ ਤੇ। ਆ ਰਹੇ ਭਾਵੇਂ ਆ ਰਹੇ, ਆਓ ਆਓ ਦਫਾ ਆਵੋ, ਮੈਂ ਲੱਭਣਾ ਹੀ ਨੀ ਬੇਟੇ, ਮੈਂ ਦਰਦੀਆਂ ਦਾ ਕੰਮ ਹੀ ਨੀ ਕਰਦਾ, ਮੈਂ ਸਕੂਲ ਟੀਚਰ ਹਾਂ, ਮੈਂ ਬੱਚਿਆਂ ਨੂੰ ਪੜ੍ਹਾਉਣਾ, ਰਾਤ 10 ਵਜੇ ਮੈਂ ਚੱਲਾਂ ਸਕੂਲ, ਐਮਰਜੈਂਸੀ ਕਲਾਸ ਲੈਣੀ ਮੈਂ, ਐਡੀ ਲਾਸ਼। ਬਸ ਭਾਈ ਨਾ ਆਏ, ਪਹੁੰਚੇ ਤੁਹਾਡੇ ਕੋਲ ਭਾਈ ਨਾ। ਓਏ ਮੇਰੇ ਵੱਲ ਨਾ ਆਈ, ਓਏ ਮੈਂ ਤੈਨੂੰ ਦੱਸਦਾ ਮੈਂ ਤੇਰੇ ਮੁੱਕੀਆਂ ਮਾਰਾਂਗਾ, ਮੈਂ ਮਹੱਲੇ ਦੇ ਕੁੱਤੇ ਪਵਾ ਦੇਣੇ ਤੈਨੂੰ, ਤੇ ਤੁਸੀਂ ਤਾਂ ਨੱਸ ਜਾਣਾ, ਤੁਹਾਡੀ ਲਾਸ਼ ਕੋਈ ਦੌੜਿਆ ਜਾਣਾ, ਲੀਰੋ ਲੀਰ ਕਰ ਦੇਣੀ ਹੈ ਕੁੱਤਿਆਂ ਨੇ। ਆਏ ਆਏ, ਐਡਾ ਚਾਹ ਤੈਨੂੰ ਲਾਸ਼ ਨਾਲ ਟਰੈਵਲਿੰਗ ਕਰਨ ਦਾ।
ਦੁੱਧ ਪੱਤੀ ਮੰਗਾ ਕੇ ਰੱਖ ਲੈਣਾ ਤੇ ਰਾਹਾਂ ਜੀ ਠੰਡ ਚ ਆਉਣਾ ਅਸੀਂ। ਬੇਟੇ ਮੈਂ ਕੁੱਤ ਪੱਤੀ ਮੰਗਾ ਕੇ ਰੱਖਾਂਗਾ, ਮੇਰੇ ਕੋਲ 36 ਸੈਂਟ ਦੀ ਕੁੱਤੇ ਨੇ ਬਾਹਰ। ਤੂੰ ਆ ਲੈਸ ਲੈ ਕੇ ਤੂੰ ਮੇਰੇ ਪਿੰਡ ਤੂੰ ਆਏ ਤੇ ਮੇਰੇ ਇਲਾਕੇ ਚ ਵੜਨਾ, ਵੇਖੀ ਤੇਰਾ ਹਾਲ ਕੀ ਹੁੰਦਾ। ਤੁਸੀਂ ਨਾਲ ਪਾਣੀ ਬਿਸਕੁਟ ਮੰਗਾ ਲੈਣਾ ਸੁਪਰ ਦੇ, ਥੋੜੀ ਚਿਪਸ ਨਾਲ ਕਢਾ ਲੈਣਾ ਤੇਰਾ ਗਰਮ ਗਰਮ। ਓਏ ਓਏ ਫੋਨ ਬੰਦ ਕਰ ਦੇ ਓਏ, ਗਰਮ ਗਰਮ ਚਿਪਸ ਮੈਂ ਆਪਣੀ ਘਰ ਵਾਲੀ ਚਿਪਸ ਤੇ ਲੰਮੇ ਪਾ ਕੇ ਕੁੱਟਣਾ ਤੈਨੂੰ। ਚਿਪਸ ਕਢਾ ਲੈਣਾ, ਲਾਸ਼ ਆ ਰਹੀ ਹੈ ਮਰੇ ਕਿ ਮਤਲਬ ਰਿਸ਼ਤਾ ਦੇਖਣ ਆ ਰਹੇ ਕਿਤੇ ਜਾਂ ਦਿਖਾਉਣ ਆ ਰਹੇ। ਲਾਸ਼ ਵਾਸਤੇ ਮੈਂ ਚਿਪਸ ਮੰਗਾ ਲਵਾਂ, ਲਾਸ਼ ਵਾਸਤੇ ਮੈਂ ਬਿਸਕੁਟ ਮੰਗਾ ਲਵਾਂ, ਮਿੰਟ ਲੱਗਦਾ ਬੇਟੇ। ਤੁਸੀਂ ਲਾਸ਼ ਜਾਣ ਕੇ ਇੱਥੇ ਤੋਂ ਕੋਟ ਰੱਖੀ ਲੋਕਾਂ ਦੇ ਘਰੋਂ ਖਾਣ ਪੀਣ, ਜਿੱਦਣ ਮਰਜ਼ੀ ਲਾਸ਼ ਚੁੱਕ ਕੇ ਲੈ ਜਾਂਦੇ ਰਵੈਣ ਪਾ ਕੇ, ਉਹ ਤਾਂ 800-900 ਦਿਹਾੜੀ ਲਾ ਕੇ ਵਾਪਸ ਆ ਜਾਂਦੇ ਜੀ। ਇਹ ਲਾਸ਼ ਨੂੰ ਵੀ ਮੇਰਾ ਹੱਥ ਚਾਰ ਚਪੇੜਾਂ ਪੈਣੀਆਂ ਨੇ, ਉੱਟ ਪੈਣਾ। ਆਏ ਭਾਵੇਂ ਨਾ ਆਏ ਆਏ ਆਏ, ਬਸ ਤੁਸੀਂ ਨਾ ਇੱਥੇ ਹੀ ਰਹਿਣਾ ਤੇ ਆਏ ਕੋਲੇ ਮੰਗਾ ਲੈਣਾ ਅੱਧਾ ਕਿਲੋ ਤੇਰਾ। ਕੀ ਜੀ? ਕੋਲੇ ਕੋਲੇ ਸੇਕਾਂਗੇ ਰਾਤ ਨੂੰ। ਮੈਂ ਕੋਲੇ ਕੋਲੇ ਕਰਕੇ ਨਾ ਕੋਲੇ ਮਾਰਨੇ ਮੂੰਹ ਤੇ, ਸਮਝ ਆਈ? ਇਹ ਤੈਨੂੰ ਨੰਬਰ ਦਿੱਤਾ ਕਿੰਨੇ ਮੇਰਾ? ਓਏ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੇ ਤੇ ਪੁੱਤਰ ਗੱਲ ਹੈਗੀ ਨਾ ਸੱਚੀ ਮੁੱਚੀ ਕੇ ਲਾਸ਼ ਆ ਤੇ ਸ਼ੁਗਲ ਨਾ ਕਰ, ਇਹਨੂੰ ਦਫਨਾ। ਨਹੀਂ ਨਹੀਂ ਭਾਈ, ਆ ਰਹੇ ਲੈ ਕੇ ਤੁਹਾਡੇ ਕੋਲ ਆ ਰਹੇ ਭੈਣ। ਓ ਯਾਰ ਮੇਰੇ ਕੋ ਤੁਸੀਂ ਕਿੱਦਾਂ ਲਾਸ਼, ਮੈਂ ਕੀ ਕਰਨੀ ਲਾਸ਼ ਨੂੰ ਭਾਈ? ਤੁਸੀਂ ਹਾਲਾਤ ਦੇ ਕੇ ਦੱਸਣ ਯਾਰ, ਮੈਨੂੰ ਚੈੱਕ ਕਰ ਲੈਣਾ ਨਾ, ਸਿਆਣੇ ਅਸੀਂ ਚੈੱਕ ਕਰ ਲੈਣਾ। ਜਿਹੜਾ ਮਰ ਗਿਆ ਮਰ ਗਿਆ, ਕਿਹੜਾ ਮੋਟਰਸਾਈਕਲ ਡਿੱਗੀ ਪਈ ਕਿਤੇ ਸਟਾਰਟ ਨਹੀਂ ਹੁੰਦੀ, ਵੀ ਜਿਹਦਾ ਮੈਂ ਪਲੱਗ ਬਦਲ ਕੇ ਉਹਨੂੰ ਮੈਂ ਦੁਬਾਰਾ ਸਟਾਰਟ ਕਰ ਲੈਣਾ। ਅੱਲਾ ਮਾਫੀ ਦੇ ਕੇ ਕਿੱਦਾਂ ਦੀਆਂ ਮਨਹੂਸ ਗੱਲਾਂ ਕਰਨੇ, ਮਨਹੂਸ ਮੂੰਹ ਵਾਲਿਆ, ਕਿੱਥੋਂ ਤੂੰ ਮੈਨੂੰ ਫੋਨ ਕਰ ਲਿਆ? ਖਬਰਦਾਰ ਦੁਬਾਰਾ ਮੈਨੂੰ ਫੋਨ ਕੀਤਾ, ਮੈਨੂੰ ਕਿਸੇ ਹੋਰ ਕੰਮ ਕਰਨ ਦੇ, ਤੂੰ ਜਾ ਕੇ ਹੋਰ ਦਰਜੀ ਲੱਭ। ਬਸ ਆਏ ਭੈਣ ਆਏ, ਇਨਸ਼ਾਅੱਲਾ 2-2.5 ਘੰਟੇ ਤੁਹਾਡੇ ਕੋਲ ਕਿਸੇ ਬਈ ਸਹੀ ਕਿਸੇ ਢੀਡ ਖਾਨਦਾਨ ਦਾ ਬੱਚਾ ਬਈ ਤੂੰ। ਇਹ ਪੁਲ ਉੱਤਰ ਦੇ ਭੈਣ ਖੱਬੇ ਹੱਥ ਨਾ, ਆ ਪੁਲ ਦੇ ਇੱਥੇ ਦਹੀਂ ਭੱਲੇ ਵਾਲਾ ਹੁੰਦਾ, ਦਹੀਂ ਭੱਲੇ ਵਾਲਾ ਜਿੱਥੇ ਪੁਲ ਦੇ ਬਿਲਕੁਲ ਦਰਮਿਆਨ ਚੋਂ ਖੱਬੇ ਹੱਥ ਉੱਤਰ ਜਾਣਾ ਥੱਲੇ। ਇਨਸ਼ਾਅੱਲਾ ਤੁਸੀਂ ਇੱਕ ਲੈ ਕੇ ਆਉਣੀ ਆ, ਫਿਰ ਬੰਦਿਆਂ ਨੇ ਚਾਰ ਵਾਪਸ ਭੇਜਣੀਆਂ ਤੁਹਾਡੇ ਪਿੰਡ। ਇੱਕ ਨਾ ਇੱਕ ਫ੍ਰੀ ਹੁੰਦੀ ਆ ਉਹਨਾਂ ਨੂੰ, ਇੱਕ ਨਾ ਤਿੰਨ ਫ੍ਰੀ ਮਿਲਣੀਆਂ ਤੁਹਾਡੇ ਪਿੰਡ ਵਾਲੇ ਨੂੰ, ਟੈਨਸ਼ਨ ਨਾ ਲੈ ਤੂੰ। ਆਏ ਭੈਣ ਆਏ, ਇਨਸ਼ਾਅੱਲਾ ਆਏ ਆਏ ਭੈਣ ਆ ਜਾਓ, ਇਹਨੂੰ ਘਰ ਹੀ ਛੱਡ ਕੇ ਆਉਣਾ। ਨਹੀਂ ਨਹੀਂ ਯਾਰ, ਨਹੀਂ ਨਹੀਂ, ਲਾਸ਼ ਨੂੰ ਘਰ ਛੱਡ ਆਉਣਾ, ਪਿੱਛੇ ਘਰ ਵੀ ਕੋਈ ਹੋਣਾ ਚਾਹੀਦਾ ਭਾਜੀ। ਚੋਰੀ ਚੋਰੀ ਹੋ ਜੇ ਕੋਈ ਬੰਦਾ ਆਵੇ, ਚਲੋ ਅੱਖਾਂ ਬੰਦ ਹੋਣੀਆਂ, ਉਹਨੂੰ ਇਹ ਲੱਗੂਗਾ ਵੀ ਪਤਾ ਨੀ ਸੁੱਤਾ ਬੰਦਾ ਯਾਰ, ਚਲੋ ਕੋਈ ਘਰ ਦੀ ਰਖਵਾਲੀ ਵਾਸਤੇ ਵੀ ਹੋਣਾ ਚਾਹੀਦਾ। ਇਹਨੂੰ ਛੱਡ ਆਉਣਾ, ਤੁਸੀਂ ਆ ਜਾਣਾ, ਮੈਂ ਤੁਹਾਡੇ ਚੋਂ ਇੱਕ ਦੀ ਲਾਸ਼ ਕਰ ਲਾਂਗਾ ਇੱਥੇ। ਬਸ ਪਹੁੰਚੇ ਭੈਣ, ਪਹੁੰਚੇ ਇਨਸ਼ਾਅੱਲਾ। ਆ ਪਹੁੰਚੋ, ਮੈਂ ਵੀ ਅੱਗੇ ਪਹੁੰਚਣ ਲੱਗਾ ਕਿਤੇ। ਆਏ ਭੈਣ ਆਏ ਭੈਣ ਆ ਜਾਓ ਆ ਜਾਓ ਆ ਜਾਓ, ਸ਼ਾਬਾਸ਼ ਆ ਜਾਓ ਪੁੱਤ ਆ ਜਾਓ।